ਸਮੂਹ ਦੋਸਤਾਂ ਨੂੰ ਵੀਰਾਂ ਨੂੰ ਸਟੂਡੈਂਟਸ ਨੂੰ ਕ੍ਰਿਸਮਿਸ ਦੀਆਂ ਬਹੁਤ ਬਹੁਤ ਵਧਾਈਆਂ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕ੍ਰਿਸਮਿਸ ਦਾ ਦਿਹਾੜਾ ਅੱਜ ਔਰ ਨਵੇਂ ਸਾਲ ਦੀਆਂ ਅਸੀਂ ਸਾਰੇ ਜਣੇ ਉਡੀਕ ਕਰਦੇ ਪਏ ਹਾਂ। ਆਲਰੇਡੀ ਮੈਸੀਆਂ ਬੰਦ ਹੋ ਚੁੱਕੀਆਂ, ਕਾਲਜ ਯੂਨੀਵਰਸਿਟੀਆਂ 'ਚ ਬਾਹਰਲੇ ਮੁਲਕਾਂ 'ਚ ਛੁੱਟੀਆਂ ਹੋ ਚੁੱਕੀਆਂ, ਠੰਡ ਵੀ ਹੌਲੀ ਹੌਲੀ ਵੱਧਦੀ ਪਈ ਆ ਅਤੇ ਆਪਾਂ ਸਾਰੇ ਹੁਣ ਨਵੇਂ ਸਾਲ ਵਾਲੇ ਪਾਸੇ ਜਾ ਰਹੇ ਹਾਂ। ਜਿਨ੍ਹਾਂ ਦੀਆਂ ਫਾਈਲਾਂ ਪੈਂਡਿੰਗ ਨੇ ਜਨਵਰੀ ਟਿਕ ਲਈਆਂ, ਹਜੇ ਕੁਝ ਨਹੀਂ ਮਿਲਣਾ, 8-10 ਦਿਨ ਉਮੀਦ ਹੈ 5 ਜਾਂ 6 ਤਰੀਕ ਤੱਕ ਸਾਰਾ ਕੁਛ ਖੁੱਲ੍ਹੇਗਾ, ਫਿਰ ਚੀਜ਼ਾਂ ਦੇ ਰਿਜ਼ਲਟ ਦੁਆਰਾ ਆਉਣਗੇ। ਇਹ ਸਾਲ ਜਿੱਦਾਂ ਦਾ ਵੀ ਰਿਹਾ ਸਾਰਿਆਂ ਵਾਸਤੇ ਸੁੱਖ ਸ਼ਾਂਤੀ ਜਾਂ ਨਿਕਲ ਗਿਆ, ਅੱਗੇ ਅੱਗੇ ਕਰੋਨਾ ਵੱਧਦਾ ਪਿਆ ਵਾ, ਤਾਂ ਕੋਸ਼ਿਸ਼ ਕਰੀਏ ਸਾਰੇ ਜਣੇ ਮਾਸਕ ਪਾ ਕੇ ਰੱਖੀਏ ਔਰ ਤਾਂ ਕਿ ਅਸੀਂ ਕਰੋਨਾ ਤੋਂ ਬਚ ਪਾਈਏ। ਇਮੀਜੀਏਟਲੀ ਕੰਮ ਦੀ ਗੱਲ ਕਰੂੰਗਾ, ਫਰਵਰੀ ਇਨਟੇਕ ਦੇ ਵਿੱਚ ਦਾਖਲੇ ਹੋ ਰਹੇ ਹੈ ਆਸਟ੍ਰੇਲੀਆ ਵਾਸਤੇ। ਤੁਸੀਂ ਫਰਵਰੀ ਇਨਟੇਕ ਵਾਸਤੇ ਜੇ ਪੜ੍ਹਨ ਜਾਣਾ ਹੈ ਤਾਂ ਤੁਸੀਂ ਆਸਟ੍ਰੇਲੀਆ ਦਾ ਸਟੱਡੀ ਵੀਜ਼ਾ ਅਪਲਾਈ ਕਰ ਸਕਦੇ ਜੇ, ਜੋ ਕਿ 15-20 ਦਿਨ ਦੇ ਵਿੱਚ ਤੁਹਾਨੂੰ ਵੀਜ਼ਾ ਮਿਲ ਜਾਏਗਾ। 20 ਦਿਨਾਂ ਦੇ ਵਿੱਚ ਆਸਟ੍ਰੇਲੀਆ ਦਾ ਸਟੱਡੀ ਵੀਜ਼ਾ ਮਿਲਣਾ ਹੈ ਔਰ 15 ਜਾਂ 20 ਫਰਵਰੀ ਦੇ ਆਸ ਪਾਸ ਤੁਸੀਂ ਟਰੈਵਲ ਕਰ ਜਾਓਗੇ ਜੇਕਰ ਹਾਲਾਤ ਠੀਕ ਰਹਿੰਦੇ ਆ। ਜਿੱਥੇ ਤੱਕ ਕੈਨੇਡਾ ਦੀ ਗੱਲ ਹੈ, ਹੁਣ ਸਤੰਬਰ ਇਨਟੇਕ ਦੀ ਹੀ ਵਾਰੀ ਹੈ, ਬੜਾ ਲੰਬਾ ਇੱਕ ਸਮਾਂ ਪਿਆ ਵਾ, ਆਰਾਮ ਨਾਲ ਅਪਲਾਈ ਕਰ ਲਓ। ਜਿਹਨਾਂ ਦੇ ਕੋਲ ਆਇਲਸ ਦੇ ਬੈਂਡ ਘੱਟ ਨੇ, ਆਇਲਸ ਨਹੀਂ ਕੀਤੀ, ਆਇਲਸ ਵਾਲੇ ਪਾਸੇ ਤਿਆਰੀ ਕਰ ਲਓ। ਇਹ ਸਮਾਂ ਆਸਟ੍ਰੇਲੀਆ ਦਾ ਵੈ, ਅਗਲੇ 2 ਮਹੀਨਿਆਂ ਦੇ ਵਿੱਚ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਜਿੰਨੀ ਜਲਦੀ ਹੁੰਦਾ ਸਾਡੇ ਨਾਲ ਸੰਪਰਕ ਕਰੋ ਤਾਂ ਜੋ ਤੁਹਾਨੂੰ ਫਾਈਲਾਂ ਬਣਾ ਕੇ ਜਿੰਨੀ ਜਲਦੀ ਹੁੰਦਾ ਤੁਹਾਡੀ ਫਾਈਲ ਲੌਂਚ ਕੀਤੀ ਜਾਏ। ਵੀਜ਼ਾ ਕਿਹਨੂੰ ਮਿਲਦਾ ਪਿਆ, ਤੁਹਾਡਾ 2-4 ਸਾਲ ਤੋਂ ਵੱਧ ਦਾ ਗੈਪ ਨਹੀਂ ਹੋਣਾ ਚਾਹੀਦਾ ਔਰ ਗੈਪ ਜਸਟੀਫਾਈਡ ਹੋਣਾ ਚਾਹੀਦਾ, ਸਿਰਫ ਵੀਜ਼ਾ ਗੈਪ ਕਰਕੇ ਹੀ ਰਿਫਿਊਜ਼ ਹੋਣਾ। ਬੈਂਡ ਤੁਹਾਡੇ 5-5.5 ਨੇ, ਫਿਰ ਵੀ ਵੀਜ਼ਾ ਲੱਗ ਜਾਏਗਾ, ਤੁਹਾਡਾ ਗੈਪ ਨਹੀਂ ਹੋਣਾ ਚਾਹੀਦਾ। ਤੁਸੀਂ 2020-21 ਦੇ ਵਿੱਚ ਪੜ੍ਹਾਈ ਖਤਮ ਕੀਤੀ ਹੈ, ਤੁਹਾਡੇ 1 'ਚ 5 ਹੈ 2 'ਚ 5 ਹੈ 3 'ਚ 5 ਹੈ, ਜੇਕਰ ਓਵਰਆਲ ਵੀ 5.5 ਬੈਂਡ ਹੈ, ਤੁਸੀਂ ਫਿਰ ਵੀ ਡਿਪਲੋਮਾ ਕਰਨ ਵਾਸਤੇ ਆਸਟ੍ਰੇਲੀਆ ਜਾ ਸਕਦੇ ਜੇ। ਤੁਹਾਡਾ ਦਾਖਲਾ ਮੈਲਬਰਨ 'ਚ ਹੋਏਗਾ, ਬ੍ਰਿਸਬਨ 'ਚ ਹੋਏਗਾ ਜਾਂ ਸਿਡਨੀ 'ਚ ਹੋਏਗਾ। ਪੈਸੇ ਕਾਲਜ ਦੀ ਫੀਸ, ਯੂਨੀਵਰਸਿਟੀ ਦੀ ਫੀਸ ਉਦੋਂ ਲਿੱਤੀ ਜਾਏਗੀ ਜਦੋਂ ਤੁਹਾਡਾ ਵੀਜ਼ਾ ਲੱਗੇਗਾ। ਸੋ ਅਗਲੇ 2-4-5 ਦਿਨ ਦੇ ਵਿੱਚ ਅਪਲਾਈ ਕਰ ਲਓਗੇ ਤਾਂ ਤੁਸੀਂ ਫਰਵਰੀ ਇਨਟੇਕ ਦੇ ਵਿੱਚ ਆਸਟ੍ਰੇਲੀਆ ਜਾ ਸਕਦੇ ਜੇ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰੋ ਔਰ ਆਪਣਾ ਆਸਟ੍ਰੇਲੀਆ ਜਾਣ ਦਾ ਸੁਪਨਾ ਸਾਕਾਰ ਕਰੋ। ਧੰਨਵਾਦ।